ਖੜ ਕੇ ਤਨ ਕੇ ਇਧਰ ਤੋਰੀ ਜਾਣ ਸਾਰੀ ਨਿਕਲ ਜੂਗੀ ਨੀ ਹੁਣ ਦਾ ਬਹੁਤ ਰੋੜ ਹੁਣ ਤਾਂ ਨਿਕਲਦਾ
ਤੋਂ ਲੈ ਕੇ ਆਇਆ ਨੂੰ ਚੌੜਾ ਹੀ ਆ ਜੀ ਉਹ। ਨਹੀਂ ਇਹ ਆਉਣਾ ਹੀ ਆ ਕੋਠੇ ਤੋਂ ਲੈ ਕੇ ਉਹਨੂੰ ਕੋਠੇ ਤੋਂ ਉੱਧਰੋਂ ਵੀ ਹੈਗਾ ਜੀ ਕੋਠੇ ਤੋਂ। ਉਹ ਉਧਰੋਂ ਟੁੱਟਾ ਸਾਹਮਣੇ ਐਨੂੰ ਗੱਲ ਆ ਨੀਵੀਂ ਜਗ੍ਹਾ ਜੀ। ਚੱਲ ਮਾਰ ਕੋਈ ਗੱਲ
ਦੋ ਵੱਜ ਗਏ ਚਲੋ ਜੀ ਮਾਰੋ ਚਲੋ ਯਾਰ ਚਲੋ ਪਿੱਛੇ ਲੋ ਸ਼ਾਬਾਸ਼ ਸ਼ਾਬਾਸ਼